कैंपस प्रॉन थोड़ा सब का स्वागत है। आज तो लेके चल रहे हैं श्री दर्शन सिंह फेरूमल पब्लिक स्कूल जो कि रैया विखे स्थित है। विद्या का द्वारा यह स्कूल जो कि बच्चों लिए एक वरदान है। स्कूल विखे अज के टाइम की हर तरीके की मॉडर्न फैसिलिटी मौजूद है। सरदार बलजीत सिंह जी सेखों जी द्वारा लगाया बूटा जो कि एक शानदार पेड़ का रूप बन चुका है। स्कूल में बच्चों को पढ़ाई के नाल नाल धार्मिक और कल्चरल एक्टिविटीज नाल भी जोड़ा जाता है। इतों के प्रिंसीपल मैम बहुत ही मेहनती इंसान है और हमेशा ही स्टाफ और बच्चों को पूरा सहयोग दी। साई टीम ने प्रिंसीपल मैम ने गलबात की जिन्होंने सानू स्कूल बारे जानकारी दी। इतों का स्टाफ बहुत ही मेहनती तजर्बेकार है। जेकर तुम भी अपना सुनहरी भविख बनाना चाहते हो तो श्री दर्शन सिंह फेरूमल पब्लिक स्कूल जरूर पहुँचो। आओ नज़र मारते हाँ इस दिया झलकिया से। बेटा आज आपने यहाँ श्री दर्शन फेरूमल पब्लिक स्कूल में एडमिशन लिया, क्या आपके मन में था, कैसे क्यों आपने यहाँ ही प्रेफर किया? बहुत सारे स्कूल हैं लेकिन आपने यहाँ का ही क्यों प्रेफर किया? आई प्रेफर दिस बिकॉज ऑफ इस स्कूल में डिसिप्लिन बहुत ज़्यादा अच्छा है। यानी कि जो मतलब इस स्कूल से स्टूडेंट निकले हैं ना, मैंने खुद उनसे सुना है कि मतलब वो इतना आगे बढ़े ना। सीरियसली मैं इस स्कूल में तभी प्रेफर करती हूँ ना, डिसिप्लिन, पंचुअलिटी और जो यहाँ के प्रिंसिपल मैम हैं मतलब बहुत काइंड, एंड टीचर्स भी, स्टाफ वगैरह सब बहुत अच्छा है। और यहाँ का ओरा, यहाँ की ग्रीनरी, मतलब सब कुछ बढ़िया लगा। मदर को भी, मम्मी को भी बढ़िया लगा? यस यस, बहुत ज़्यादा अच्छा है। मतलब मम्मा मेरे को खुद भी अप्रोच कर रहे थे कि आप इस स्कूल में ही जाओ। और वैल्यूज से भरा हुआ ये स्कूल जिसमें वैल्यूज ज़्यादा हैं। और ये जहाँ यहाँ के बच्चे होते हैं उनको दूर से देख लेते हैं कि दर्शन फेरूमल के स्कूल है, अच्छा ओके तो फिर कॉल जाने। हाँ मतलब ऐसा ही होता है। मतलब मैं खुद भी मतलब क्या बताऊँ मैं, ये स्कूल मेरे लिए तो सबसे ज़्यादा बेस्ट है। मतलब जब मैं स्टूडेंट्स को देखती हूँ ना, उनसे जब बात करती हूँ, उनमें जो चीज़ झलकती है ना, वो डिसिप्लिन जो झलकता है, मतलब मैं चाहती हूँ कि वो चीज़ मेरे अंदर भी आए। इसको पंजाब प्लस चैनल पर तुहाडा स्वागत है। जैसे आए हैं विद्या के दानी श्री दर्शन सिंह फेरूमल पब्लिक स्कूल दे विच और गल कर रहे हैं प्रिंसीपल मैडम दे नाल, जिन्हां ने इस स्कूल नूं नईआं उचाइआं दे उत्ते लैके गए ने। करोना दे पीरियड रहे, बड़े औखाई दा समां रहा, उहदे बावजूद भी प्रिंसीपल मैडम ने इस स्कूल दी ग्रीनरी, इस स्कूल दे वैल्यूज़, इस स्कूल नूं बहुत उपर चक के लै गए ने। मैडम स्वागत है तुहाडा साडे स्पैशल शो च, की कहना चाहोगे? साडे रिजल्ट्स बहुत वधिया रहे, 10th दे वी एंड 12th दे वी। इह सारा सेहरा साडी मैनेजमेंट नूं जांदा है क्योंकि जिहड़ी मैनेजमेंट सानू हर वेले मोटीवेट करती आ इस स्कूल नू उच्चा चुकन वास्ते। जो भी कुछ चाहिए, इंफ्रास्ट्रक्चर चाहिए, जां टीचिंग स्टाफ है, जां कुछ भी चाहिए इन उपर चुकन वास्ते, हमेशा साडा साथ दिंदी आ। पर अनलक्कीली की होया कि साडे जिहड़े बॉस सी बलजीत सिंह शेखों, एक छोटी जी बीमारी कारण उह सानू साडा साथ छड्ड गए। उहनां दा जान दे बाद सानू जिहड़ा घाटा पिया, मेरा ख्याल बहुत समा लगेगा इन पूरा होण लग्या। उस तो बाद इस संस्था की वागडोर उन्होंने मैडम सतनाम कौर, मिसिस सतनाम कौर शेखों ने सांभी। तो मैनू लगता है कि जिस तरह बलजीत सिंह शेखों साडा साथ दिंदे रहे, उस तरह मैडम भी सानू पूरा साथ देंगे ते साडी अगवाई करनगे। जो भी सानू तंगी पेशी आएगी, सानू मैडम उस दिन गाइड करेंगे प्रॉपर, तो असी मैडम का पूरा साथ देवांगे। जिस तरह कि शेखों साहब ने इस स्कूल नू उच्चा चुकन वास्ते बहुत काम किया, इस तरह ही असी मैडम का पूरा साथ देवांगे कि इस स्कूल नू, इस संस्था नू उपर ले जाया जावे, तो जो भी उन्हां दा सुपना सी उन्हूं पूरा साकार किया जाए। मैडम अगर आपां वैल्यूज की गल कर लिए, इस स्कूल दे वैल्यूज, इस स्कूल कल्चरल एक्टिविटीज, गेम्स, इस स्कूल एक ब्लंड है, इस स्कूल इकला विद्या का दान ही नहीं बल्कि इस स्कूल एक वैल्यूज का दान। जिस तरीके दे नाल इत्थों दे पढ़े बच्चे, जिहड़ियां कुड़ियां इत्थों पढ़ के जांदियां, खास करके जदों उन्हां दी मैरिज करनी हुंदी है, जे गल कह दें कि उस स्कूल दे पढ़े गए ने, तां एक बहुत पॉजिटिविटी जांदी है उन्हां नूं कि उस स्कूल च वैल्यूज आ। उस स्कूल दी जिहड़ी प्रिंसीपल बैठी आ, उहदा मेन मोटो इह है कि बच्चों के विच एक एनर्जी भरना, बच्चों नूं अबला नहीं बनाना कि बच्चे डर के वी हाए ये कुड़ी आ, बल्कि उन्हां नूं एक लक्ष्मी भाई जैसी ताकत देना। देखो जी, मेरा जिहड़ा वैल्यूज़ का कंसर्न आ, ये मैं अपने टीचर साहबान नूं रोज़ बेनती करती हाँ कि टीचिंग शुरू करन तो पहला 5-7 मिनट बच्चों जिहड़ी वैल्यूज़ दसिया जान, मॉरल वैल्यूज़ दसिया जाए कि हाउ टू रिस्पैक्ट योर एल्डर्स, किस तरह बिहेव करना, हाउ टू बिहेव विद द चिल्ड्रन, हाउ टू बिहेव विद योर फैलो बींगस, किस तरह बिहेव करना, क्योंकि बिहेवियर के उपर डिपेंड करता कि बच्चा किहड़े स्कूल का पढ़िया। जो बच्चा बाहर जाता है तो अपना बिहेव करता, पता लगता कि बच्चा किस तरह का बिहेव कर रहा, यह किहड़े स्कूल का पढ़िया, इनू की सिक्ख्या दिती है। बाकी रही लड़कियां दा, लड़कियां दा मैं खुद क्लासां विच आके ये मॉरल वैल्यू दिनी हाँ कि लड़की वास्ते एक पेशेंस रखनी बहुत जरूरी है, हर वेले सीखना। क्योंकि जो लड़की की मैरिज होंदी है, कल्ली लड़की नहीं
ਐਡਜਸਟ ਕਰ ਸਕਦੀ ਲੜਕੀ ਨੂੰ ਬਾਕੀਆਂ ਦੇ ਨਾਲ ਐਡਜਸਟ ਕਰਨਾ ਪੈਂਦਾ ਕਿਉਂਕਿ 7 ਮੈਂਬਰ ਨਹੀਂ ਚੇਂਜ ਕਰ ਸਕਦੇ ਘਰ ਵਿੱਚ ਆਪਾਂ ਲੜਕੀ ਨੂੰ ਹੀ ਚੇਂਜ ਹੋਣਾ ਪੈਂਦਾ ਇਸ ਲਈ ਮੈਂ ਇਹਨਾਂ ਨੂੰ ਪਰਸਨਲ ਇਹ ਵੀ ਗੱਲਾਂ ਸਿਖਾਉਂਦੀ ਹਾਂ ਕਿ ਲੜਕੀਆਂ ਨੂੰ ਬੜੀ ਪੇਸ਼ੈਂਸ ਰੱਖਣੀ ਚਾਹੀਦੀ ਹੈ ਆਪਣੀ ਮਾਂ ਬਾਪ ਦੀ ਇੱਜ਼ਤ ਨੂੰ ਸਾਂਭ ਕੇ ਰੱਖਣਾ ਚਾਹੀਦਾ ਕਿਉਂਕਿ ਜੋ ਅੱਜ ਕੱਲ੍ਹ ਜ਼ਮਾਨਾ ਆ ਬੜਾ ਮਤਲਬ ਖਰਾਬ ਚੱਲ ਰਿਹਾ ਲੜਕੀ ਨੂੰ ਹਰ ਤਰ੍ਹਾਂ ਦੀ ਗਾਈਡੈਂਸ ਅਸੀਂ ਦਿੰਦੇ ਹਾਂ ਮੇਰੇ ਟੀਚਰਸ ਬਹੁਤ ਸਾਥ ਦਿੰਦੇ ਮੇਰੇ ਟੀਚਰਸ ਵੀ ਪੂਰੀ ਗਾਈਡੈਂਸ ਦਿੰਦੇ ਬੱਚਿਆਂ ਨੂੰ ਮੈਡਮ ਆਪਾਂ ਗੱਲ ਕਰ ਲਈਏ ਲਾਇਬ੍ਰੇਰੀ ਦੀ ਲੈਬੋਰਟਰੀ ਦੀ ਗੱਲ ਕਰ ਲਈਏ ਲਾਇਬ੍ਰੇਰੀਜ਼ ਲੈਬੋਰਟਰੀ ਹਾਂਜੀ ਲਾਇਬ੍ਰੇਰੀ ਐਂਡ ਹੈ ਸਾਡੇ ਉੱਥੇ ਮੈਡਮ ਨਵਜੋਤ ਕੌਰ ਨੇ ਬਕਾਇਦਾ ਬੁੱਕਸ ਇਸ਼ੂ ਕਰਦੇ ਆ ਬੱਚਿਆਂ ਨੂੰ ਬੱਚੇ ਜਾਂਦੇ ਆ ਚੰਗੀਆਂ ਬੁੱਕਸ ਪੜ੍ਹਦੇ ਆ ਕੁਛ ਸਿੱਖਦੇ ਆ ਲੈਬੋਰਟਰੀਜ਼ ਹੈ ਟੀਚਰਸ ਜਿਹੜੇ ਆ ਪ੍ਰੈਕਟੀਕਲਸ ਕਰਵਾਉਂਦੇ ਆ ਕਾਫੀ ਉਹਨਾਂ ਨੂੰ ਨੌਲੇਜ ਦਿੰਦੇ ਆ ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲ ਵੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਦੱਸਦੇ ਆ ਕਿਸ ਤਰ੍ਹਾਂ ਅੱਗੇ ਵਧਣਾ ਖੁੱਲ੍ਹੇ ਡੁੱਲੇ ਮੈਡਮ ਪਲੇ ਗਰਾਊਂਡਸ ਨੇ ਜਿਨ੍ਹਾਂ 'ਚ ਬੱਚਿਆਂ ਦਾ ਓਵਰਆਲ ਡਿਵੈਲਪਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ ਕਿਉਂਕਿ ਗਰਾਊਂਡਸ ਖੁੱਲ੍ਹੇ ਨੇ ਇਸ ਕਰਕੇ ਬੱਚੇ ਜਿਹੜੇ ਹੈਗੇ ਆਪਣੀ ਪ੍ਰੈਕਟਿਸ ਵਗੈਰਾ ਇੱਥੇ ਬਹੁਤ ਵਧੀਆ ਕਰਦੇ ਨੇ ਮੈਨੂੰ ਲੱਗਦਾ ਸਾਡੇ ਇਲਾਕੇ ਸਭ ਤੋਂ ਵੱਡਾ ਸਕੂਲ ਸਾਡਾ ਹੀ ਹੈ ਸਾਡੀਆਂ ਗਰਾਊਂਡਸ ਬਹੁਤ ਵਧੀਆ ਔਰ ਡੀਪੀ ਬਹੁਤ ਮਿਹਨਤ ਕਰਦੇ ਆ ਸਵੇਰੇ ਵੀ ਆਉਂਦੇ ਆ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਆ ਤਾਂ ਕਿ ਬੱਚੇ ਚੰਗੇ ਐਥਲੀਟ ਬਣ ਸਕਣ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਸਕੂਲ ਦਾ ਨਾਮ ਜਿਹੜਾ ਬਾਹਰ ਰੋਸ਼ਨ ਹੋਵੇ ਮੈਡਮ ਜਿੱਦਾਂ ਅੱਜ ਦਾ ਸਿਨੈਰੀਓ ਹੈ ਇੰਗਲਿਸ਼ ਸਪੀਕਿੰਗ ਦਾ ਔਰ ਲੋਕ ਬੱਚੇ ਬਾਹਰ ਜਾ ਰਹੇ ਆ ਇਸ ਸਕੂਲ ਦੇ ਮੈਕਸੀਮਮ ਬੱਚੇ ਜਿਹੜੇ ਬਾਹਰ ਜਾ ਕੇ ਫੋਰਮ ਦੇ ਵਿੱਚ ਆਪਣੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਨੇ ਔਰ ਵਧੀਆ ਵਧੀਆ ਕੰਪਨੀਆਂ ਦੇ ਵਿੱਚ ਵਧੀਆ ਵਧੀਆ ਥਾਵਾਂ ਦੇ ਐਡਜਸਟ ਨੇ ਕੀ ਕਹਿਣਾ ਚਾਹੋਗੇ ਕਿ ਇੱਥੇ ਇੰਗਲਿਸ਼ ਸਪੀਕਿੰਗ ਦੇ ਲਈ ਬੱਚਿਆਂ ਨੂੰ ਪਰਿਪੱਕ ਕੀਤਾ ਜਾਂਦਾ ਹਾਂਜੀ ਬਿਲਕੁਲ ਕੀਤਾ ਜਾਂਦਾ ਜੀ ਬਿਲਕੁਲ ਪੜ੍ਹਾਇਆ ਜਾਂਦਾ ਇਹਨਾਂ ਨੂੰ ਬਿਲਕੁਲ ਸਿਖਾਇਆ ਜਾਂਦਾ ਹੈ ਜਿਹੜੇ ਇੰਗਲਿਸ਼ ਟੀਚਰ ਹਨ ਤਾਂ ਬਿਲਕੁਲ ਕਿਹਾ ਜਾਂਦਾ ਕਿ ਸਪੀਕ ਇਨ ਇੰਗਲਿਸ਼ ਇਨ ਦਾ ਕਲਾਸਿਸ ਓਕੇ ਬਾਕੀ ਸਬਜੈਕਟ ਟੀਚਰਸ ਨੂੰ ਵੀ ਕਿਹਾ ਜਾਂਦਾ ਪਰ ਥੋੜ੍ਹੀ ਰੂਰਲ ਬੈਕਗ੍ਰਾਊਂਡ ਕਰਕੇ ਵੀ ਹੈਵ ਟੂ ਐਕਸਪਲੇਨ ਦੈਮ ਇਨ ਪੰਜਾਬੀ ਟੂ ਮੇਕ ਦੈਮ ਅੰਡਰਸਟੈਂਡ ਤਾਂ ਕਿ ਉਹਨਾਂ ਨੂੰ ਸਮਝ ਆ ਸਕੇ ਕਿਉਂਕਿ ਸਾਡੇ ਕੋਲ ਜ਼ਿਆਦਾ ਟਪਕਾ ਜਿਹੜਾ ਰੂਰਲ ਬੈਕਗ੍ਰਾਊਂਡ ਦਾ ਹੈ ਮੈਡਮ 15 ਅਗਸਤ ਨੂੰ ਲੰਘ ਕੇ ਗਈ ਆ ਔਰ ਬੱਚਿਆਂ ਵਿੱਚ ਦੇਸ਼ ਭਗਤੀ ਦਾ ਜਜ਼ਬਾ ਤੁਸੀਂ ਭਰਿਆ ਔਰ ਅਸੀਂ ਦੇਖ ਰਹੇ ਕਿ ਆਫਿਸ ਦੇ ਵਿੱਚ ਵੀ ਤਿਰੰਗੇ ਜਿਹੜੇ ਹੈਗੇ ਆ ਲਹਿਰਾ ਰਹੇ ਨੇ ਹਾਲੇ ਤੱਕ ਕੀ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ ਤੁਸੀਂ ਮੋਟੀਵੇਟ ਕੀਤਾ ਕਿ ਜੋ ਨਰਿੰਦਰ ਭਾਈ ਮੋਦੀ ਦਾ ਇੱਕ ਸਲੋਗਨ ਸੀਗਾ ਕਿ ਅਸੀਂ ਘਰ ਘਰ ਤਿਰੰਗਾ ਜਿਹੜਾ ਹੈਗਾ ਉਹ ਫੈਲਾਉਣਾ ਹੈਗਾ ਹਾਂਜੀ ਜੀ ਬਿਲਕੁਲ ਅਸੀਂ ਮੋਟੀਵੇਟ ਕੀਤਾ ਹਰ ਬੱਚੇ ਨੂੰ ਇਹ ਕਿਹਾ ਔਰ ਮੇਰਾ ਖਿਆਲ ਹੈ ਕਿ ਹਰ ਬੱਚੇ ਨੇ ਜਿਹੜਾ ਤਿਰੰਗਾ ਆਪਣੇ ਘਰ 'ਚ ਵੀ ਲਹਿਰਾਇਆ ਔਰ ਸਾਡੇ ਸਕੂਲ ਵਿੱਚ ਮੈਕਸੀਮਮ ਤਿਰੰਗੇ ਅਸੀਂ ਲਹਿਰਾਏ ਆ ਔਰ ਬਕਾਇਦਾ ਆਪਣਾ ਆਜ਼ਾਦੀ ਦਿਵਸ ਵੀ ਸਕੂਲ ਵਿੱਚ ਮਨਾਇਆ ਥੈਂਕ ਯੂ ਜੀ ਥੈਂਕ ਯੂ ਸਰ ਆਪਾਂ ਦੇਖ ਸਕਦੇ ਹਾਂ ਕਿ ਖੁੱਲ੍ਹੇ ਡੁੱਲੇ ਜਿਹੜੇ ਹੈਗੇ ਨੇ ਗਰਾਊਂਡਸ ਨੇ ਇਸ ਸ਼੍ਰੀ ਦਰਸ਼ਨ ਸਿੰਘ ਫੇਰੂਮਾਨ ਪਬਲਿਕ ਸਕੂਲ ਦੇ ਔਰ ਦੇਖ ਸਕਦੇ ਕਿ ਬੱਚੇ ਬੜੇ ਲੇਅਰ ਮੂਡ ਦੇ ਨਾਲ ਬਹੁਤ ਹੀ ਵੱਡੇ ਪਲੇ ਗਰਾਊਂਡ ਨੇ ਇੱਥੇ ਔਰ ਇੱਕ ਪਾਸੇ ਬੱਚੇ ਖੋ ਖੋ ਖੇਡ ਰਹੇ ਆ ਉਹ ਖੇਡਾਂ ਜਿਹੜੀਆਂ ਡਾਇਮੈਂਸ਼ ਹੁੰਦੀਆਂ ਜਾ ਰਹੀਆਂ ਆਮ ਤੌਰ 'ਤੇ ਆਪਾਂ ਦੇਖੇ ਜਾਂਦੇ ਹਾਂ ਵੀ ਡਾਇਮੈਂਸ਼ ਹੋ ਗਈਆਂ ਖੋ ਖੋ ਵਰਗੀਆਂ ਖੇਡਾਂ ਲੇਕਿਨ ਆਪਾਂ ਦੇਖ ਸਕਦੇ ਬੱਚਿਆਂ 'ਚ ਇੱਥੇ ਐਨਰਜੀ ਲੈਵਲਸ ਉਹੀ ਐਨਰਜੀ ਲੈਵਲ ਜਿਹੜੇ ਪਹਿਲਾਂ ਅੱਜ ਤੋਂ 20-25 ਸਾਲ ਪਹਿਲਾਂ ਐਨਰਜੀ ਲੈਵਲ ਸੀਗੇ ਉਹੀ ਬੱਚਿਆਂ ਦੇ ਐਨਰਜੀ ਲੈਵਲ ਨੇ ਔਰ ਪ੍ਰਿੰਸੀਪਲ ਮੈਡਮ ਨੇ ਹਮੇਸ਼ਾ ਹਰੇਕ ਬੱਚੇ ਨੂੰ ਜਿਹੜਾ ਹੈਗਾ ਪੋਜ਼ਿਟਿਵ ਕੀਤਾ ਹੈਗਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਫੁੱਟਬਾਲ ਜਿਹੜਾ ਹੈਗਾ ਖੇਡ ਰਹੇ ਨੇ ਹਰਿਆ ਭਰਿਆ ਇਹ ਸਾਰਾ ਕੈਂਪਸ ਹੈਗਾ ਡੀਪੀ ਮੈਡਮ ਉਹ ਖੇਡਾਂ ਜਿਹੜੀਆਂ ਡਾਇਮੈਂਸ਼ਨ ਹੁੰਦੀਆਂ ਜਾ ਰਹੀਆਂ ਤੁਸੀਂ ਫਿਰ ਵੀ ਉਹਨਾਂ ਨੂੰ ਜਿਉਂਦਾ ਰੱਖਿਆ ਔਰ ਬੱਚਿਆਂ 'ਚ ਕਿਉਂਕਿ ਖੋ ਖੋ ਇੱਕ ਐਸੀ ਗੇਮ ਆ ਜਿਹਦੇ ਨਾਲ ਐਨਰਜੀ ਬੜੀ ਵੱਧਦੀ ਹੈਗੀ ਆ ਬੰਦੇ ਨੂੰ ਇੱਕ ਆਪਣੇ ਆਪ 'ਚ ਪੋਜ਼ਿਟਿਵਿਟੀ ਆਉਂਦੀ ਆ ਔਰ ਉਹਦੇ 'ਚ ਕਰੰਟ ਰਹਿੰਦਾ ਹੈਗਾ ਹਾਂਜੀ ਹਾਂਜੀ ਬਿਲਕੁਲ ਜੀ ਇਹ ਤਾਂ ਬਿਲਕੁਲ ਜ਼ਰੂਰੀ ਹੈ ਬੱਚਿਆਂ ਵਾਸਤੇ ਜਿਹੜੇ ਖਤਮ ਹੋ ਰਹੀਆਂ ਖੇਡਾਂ ਹੈ ਨਾ ਉਹਦੇ ਵਾਸਤੇ ਜੇ ਬੱਚੇ ਖੇਡਾਂ ਨਹੀਂ ਖੇਡਣਗੇ ਖੇਡਾਂ ਨਹੀਂ ਖੇਡਣਗੇ ਹੈ ਨਾ ਅਤੇ ਫਿਰ ਤਾਂ ਬੱਚੇ ਐਨਰਜੀ ਨਹੀਂ ਮਿਲੂਗੀ ਪੜ੍ਹ ਵੀ ਨਹੀਂ ਸਕਣਗੇ ਬੱਚੇ ਔਰ ਜਿਸ ਤਰੀਕੇ ਦੇ ਖੁੱਲ੍ਹੇ ਡੁੱਲੇ ਗਰਾਊਂਡ ਆ ਮੈਡਮ ਇੱਥੇ ਇੱਕ ਸਮੇਂ ਹੀ ਕਿੰਨੀਆਂ ਗੇਮਾਂ ਖੇਡ ਸਕਦੇ ਬੱਚੇ ਔਰ ਬੜਾ ਇੰਜੋਏ ਕਰ ਰਹੇ ਬੱਚੇ ਹਾਂਜੀ ਖੋ ਖੋ ਖੇਡ ਸਕਦੇ ਜੀ ਬਾਸਕਟਬਾਲ ਖੇਡ ਸਕਦੇ ਆਪਣੇ ਫੁੱਟਬਾਲ ਖੇਡ ਸਕਦੇ ਵਾਲੀਬਾਲ ਖੇਡ ਸਕਦੇ ਜੀ ਬੈਡਮਿੰਟਨ ਦੀ ਗਰਾਊਂਡ ਹੈ ਸਾਡੇ ਕੋਲ ਮਤਲਬ ਸਾਰੀਆਂ ਗਰਾਊਂਡਸ ਹੈਗੀਆਂ ਔਰ ਮੈਡਮ ਤੁਹਾਡੀ ਬੜੀ ਤਾਰੀਫ ਕਰ ਰਹੇ ਸੀ ਕਹਿੰਦੇ ਵੀ ਸੁਬਹ ਹੀ ਆ ਜਾਂਦੇ ਮੈਡਮ ਔਰ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਹਾਂਜੀ ਹਾਂਜੀ ਬਿਲਕੁਲ ਜੀ ਸਵੇਰੇ ਸਵੇਰੇ ਬੱਚੇ 6:30 ਸਾਡੇ ਬੱਚੇ ਸਕੂਲ ਆਉਂਦੇ ਜੀ ਸਿਰਫ ਸਕੂਲ ਟਾਈਮ ਤੋਂ ਪਹਿਲਾਂ ਹੀ ਸਾਡੇ ਬੱਚੇ ਜਿਹੜੇ ਉਹ ਗੇਮ ਲਾਉਂਦੇ ਆ ਇਸ ਵੇਲੇ ਜਿਹੜਾ ਫ੍ਰੀ ਪੀਰੀਅਡ ਹੁੰਦੇ ਆ ਜਿਵੇਂ ਗੇਮ ਪੀਰੀਅਡ ਹੁੰਦੇ ਬੱਚਿਆਂ ਦੇ ਸਕੂਲ ਦੇ ਵਿੱਚ ਉਸ ਦੇ ਵਿੱਚ ਪ੍ਰੈਕਟਿਸ ਬੱਚੇ ਕਰਦੇ ਵੇਖੋ ਫੁੱਟਬਾਲ ਬੱਚੇ ਖੇਡ ਰਹੇ ਵਾਲੀਬਾਲ ਖੇਡ ਰਹੇ ਆ ਖੋ ਖੋ ਖੇਡ ਰਹੇ ਆ ਆਪਾਂ ਵੱਖਰੇ ਵੱਖਰੇ ਗੇਮਸ ਬੱਚੇ ਕਿੱਦਾਂ ਦਾ ਐਟਮੋਸਫੀਅਰ ਇੱਥੇ ਕਿੱਦਾਂ ਜਿਹਦੇ ਖੋ ਖੋ ਖੇਡ ਰਹੇ ਹੋ ਤੁਸੀਂ ਬੜੀ એનર્ਜੀ ਆ ਰਹੀ ਹੈਗੀ ਆ ਪੋਜ਼ਿਟਿਵਿਟੀ ਆ ਰਹੀ ਹੈ ਸਾਰੇ ਇੱਥੇ ਬਹੁਤ ਵਧੀਆ ਵਾ ਸਾਰੀਆਂ ਸਪੋਰਟਸ ਦੇ ਵੀ ਕਰਾਉਂਦੇ ਆ ਹੁਣ ਥੋੜ੍ਹੇ ਟਾਈਮ ਹੋਇਆ ਵਾ ਫੰਕਸ਼ਨ ਵੀ ਕਰਾਇਆ ਬੈਂਡ ਦੀ ਵੀ ਸਾਰੀ ਬਣੀ ਆ ਟੀਮ ਅਤੇ ਮਾਰਚ ਪਾਸਟ ਦੀ ਵੀ ਸਭ ਕੁਝ ਬਹੁਤ ਵਧੀਆ ਵਾ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਸਾਰੇ ਸਾਨੂੰ ਖੇਡਾਂ ਵੀ ਮਿਲ ਰਹੀਆਂ ਵਾ ਸਾਡੀ એનર્ਜੀ ਵੀ ਬਹੁਤ ਵਧੀਆ ਵਾ ਅਤੇ ਇੱਥੇ ਪੜ੍ਹਾਈ ਵੀ ਅਤੇ ਟੀਚਰਸ ਵੀ ਬਹੁਤ ਵਧੀਆ ਪੜ੍ਹਾਉਂਦੇ ਆ ਇੰਜੋਏ ਕਰ ਰਹੇ ਹੋ ਪੂਰਾ ਹਾਂਜੀ ਇੰਜੋਏ ਕਰ ਰਹੇ ਹਾਂ ਬੇਟਾ ਕਿੱਦਾਂ ਮਹਿਸੂਸ ਕਰ ਰਹੇ ਹੋ ਬੱਚੇ ਆਰ ਆਲ ਆਰ ਇੰਜੋਇੰਗ
ਬੇਟਾ ਕਿੱਦਾਂ ਮਹਿਸੂਸ ਕਰ ਰਹੇ ਹੋ ਤੁਸੀਂ ਇਸ ਸਕੂਲ ਵਿੱਚ ਪੜ੍ਹ ਕੇ? ਬਹੁਤ ਵਧੀਆ ਮਹਿਸੂਸ ਕਰਦੇ ਪਏ ਹਾਂ। ਸਾਡੇ ਸਕੂਲ 'ਚ ਬਹੁਤ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਵਾ, ਅਸੀਂ ਹਰ ਇੱਕ ਫੈਸਟੀਵਲ ਇਕੱਠੇ ਮਨਾਉਂਦੇ ਹਾਂ। ਬਹੁਤ ਵਧੀਆ ਸਕੂਲ ਆ। ਬੇਟਾ ਕੀ ਕਹਿਣਾ ਚਾਹੋਗੇ ਕਿ 12 ਵਜੇ ਦਾ ਟਾਈਮ ਆ, ਲੇਕਿਨ ਤੁਹਾਡੇ ਬੱਚਿਆਂ ਦੀ ਐਨਰਜੀ ਜਿਹੜੀ ਲੈਵਲ ਆ ਸਾਰਿਆਂ ਦੀਆਂ ਅੱਖਾਂ ਦੇ 'ਚੋਂ ਰੌਣਕ ਪੂਰੀ ਫੁੱਲ ਆ, ਇਹ ਮੰਨੀਏ ਵੀ ਇੱਥੇ ਦਾ ਜਿਹੜਾ ਐਟਮੋਸਫੀਅਰ ਆ, ਜਿੱਦਾਂ ਪ੍ਰਿੰਸੀਪਲ ਮੈਡਮ ਨੇ ਹਮੇਸ਼ਾ ਬੱਚਿਆਂ ਨੂੰ ਜਿਹੜੀ ਪੋਜ਼ਿਟਿਵਿਟੀ ਦਿੱਤੀ ਆ? ਹਾਂਜੀ ਸਰ, ਬਹੁਤ ਵਧੀਆ ਵਾ ਇੱਥੇ ਸਾਰਾ। ਸਾਡੇ ਫਿਜ਼ੀਕਲ ਦਾ ਪੀਰੀਅਡ ਵੀ ਲੱਗਦਾ ਵਾ, ਸਾਰੇ ਪੀਰੀਅਡਸ ਲੱਗਦੇ ਆ, ਬਹੁਤ ਵਧੀਆ ਪੜ੍ਹਾਉਂਦੇ ਆ, ਸਾਨੂੰ ਬੋਰ ਨਹੀਂ ਹੋਣ ਦਿੰਦੇ, ਬਹੁਤ ਵਧੀਆ ਟੀਚਰਸ। ਬੇਟਾ ਇੰਜੋਏ ਕਰ ਰਹੇ ਇੱਥੇ? ਹਾਂਜੀ ਬਹੁਤ ਜ਼ਿਆਦਾ। ਹਾਂਜੀ ਬਹੁਤ, ਯੈਸ, ਹਾਂਜੀ ਬਹੁਤ ਜ਼ਿਆਦਾ ਇੰਜੋਏ ਕਰਦੇ। ਬੇਟਾ ਕੀ ਕਹਿਣਾ ਚਾਹੋਗੇ ਕਿ ਇੱਥੇ ਧਾਰਮਿਕ ਵਿੱਦਿਆ ਵੀ ਮਿਲਦੀ ਆ, ਨਾਲ ਨਾਲ ਕਲਚਰਲ ਐਕਟੀਵਿਟੀਜ਼, ਗੇਮਸ, ਇੱਕ ਸਕੂਲ ਜਿਹੜਾ ਹੈਗਾ ਇੱਕ ਆਲਰਾਊਂਡਿੰਗ ਸਕੂਲ ਹੈ? ਹਾਂਜੀ ਬਹੁਤ ਵਧੀਆ, ਇੱਥੇ ਹਰ ਤਰ੍ਹਾਂ ਦੀ ਨੌਲੇਜ ਮਿਲਦੀ ਆ, ਸਭ ਕੁਝ ਸਿਖਾਉਂਦੇ ਆ ਬਹੁਤ ਵਧੀਆ ਤਰ੍ਹਾਂ। ਬੇਟਾ ਕਿੱਦਾਂ ਮਹਿਸੂਸ ਕਰ ਰਹੇ ਹੋ? ਬਹੁਤ ਵਧੀਆ ਮਹਿਸੂਸ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਹਾਂਜੀ ਵਧੀਆ, ਹਾਂਜੀ ਵਧੀਆ, ਵਧੀਆ। ਇੰਜੋਇੰਗ? ਯੈਸ। ਮਹਿਸੂਸ ਕਰਦੇ ਸਕੂਲ? ਵਧੀਆ ਮਹਿਸੂਸ ਹੁੰਦਾ ਪਿਆ। ਵਧੀਆ ਪੜ੍ਹਾਈ ਇੱਥੇ? ਹਾਂ। ਐਟਮੋਸਫੀਅਰ? ਬਹੁਤ ਵਧੀਆ। ਇੰਜੋਇੰਗ? ਹਾਂਜੀ ਬਹੁਤ। ਵੈਲ ਐਜੂਕੇਸ਼ਨ ਸਕੂਲ? ਯੈਸ, ਇੰਜੋਇੰਗ ਅ ਲੋਟ। ਇੰਜੋਇੰਗ ਮੋਰ? ਯੈਸ। ਵਾਟ ਡੂ ਯੂ ਸੇ ਐਜ਼ ਦ ਸਿਨੈਰੀਓ ਇਜ਼ ਟੂ ਮੂਵ ਅਬਰੋਡ, ਯੂ ਆਰ ਆਲਸੋ ਫੀਲਿੰਗ ਦੈਟ ਯੂ ਹੈਵ ਟੂ ਗੋ ਅਬਰੋਡ? ਯੈਸ, ਆਈ ਐਮ ਗੋਇੰਗ ਟੂ ਗੋ ਅਬਰੋਡ, but I think staying in my own state is better. Great. And you are going to be a doctor or an engineer or a CA? What? I'm going to be a human resource manager. Great. In a company. ਕੱਲ੍ਹ ਬਹੁਤ ਅੱਛਾ ਮਹਿਸੂਸ ਕਰਦੇ ਹਾਂ ਜਦੋਂ ਵੀ ਸਾਡਾ ਗੇਮ ਹੁੰਦਾ, ਅਸੀਂ ਖੋ ਖੋ ਕਬੱਡੀ ਕੁਛ ਵੀ ਖੇਡਦੇ ਹਾਂ ਸਰ। ਯੈਸ, ਯੈਸ, ਇੰਜੋਇੰਗ ਐਵਰੀਬਾਡੀ? ਯੈਸ, ਯੈਸ, ਇੰਜੋਇੰਗ, ਇੰਜੋਇੰਗ, ਇੰਜੋਇੰਗ। ਦਰਸ਼ਨ ਸਿੰਘ ਫਿਰਮਨ ਪਬਲਿਕ ਸਕੂਲ ਦੀ ਲਾਇਬ੍ਰੇਰੀ ਹੈ, ਇਹਦੇ ਵਿੱਚ ਘੱਟੋ ਘੱਟ ਵੀ ਤਾਂ ਸਾਡੇ ਕੋਲ 7-8 ਹਜ਼ਾਰ ਬੁੱਕਸ ਹੈਗੀਆਂ, 8 ਹਜ਼ਾਰ ਦੇ ਲੱਗੇ ਸਕਦੇ, 15 ਮੈਗਜ਼ੀਨ ਆਉਂਦੇ ਆ, 5 ਅਖਬਾਰਾਂ ਆਉਂਦੀਆਂ, 8 ਟੇਬਲ ਹੈ, 40-45 ਸਾਡੇ ਕੋਲ ਚੇਅਰਸ ਹੈਗੀਆਂ। ਡਰੈਂਡਲ ਨੇ ਵੀ ਸਾਰੀਆਂ ਕਲਾਸਾਂ ਜਿਸ ਤਰ੍ਹਾਂ ਐਡਜਸਟਮੈਂਟ ਦੇ ਤੌਰ 'ਤੇ ਸਾਰੀਆਂ ਕਲਾਸਾਂ ਇੱਥੇ ਵਿਜ਼ਿਟ ਕਰਦੀਆਂ। ਬੱਚੇ ਜਿਹੜੇ ਰਿਸੈਸ ਵਿੱਚ ਵੀ ਆਉਂਦੇ ਆ, ਪੜ੍ਹਦੇ ਆ, ਆਪਣਾ ਜਿਹੜਾ ਕੰਮ ਪ੍ਰੋਪਰਲੀ ਕਰਦੇ ਆ। ਦਿਸ ਇਜ਼ ਫਿਰਮਨ ਸਕੂਲ, ਫਿਰਮਨ ਪਬਲਿਕ ਸਕੂਲ, ਦਿਸ ਇਜ਼ ਆਰ ਫਿਜ਼ਿਕਸ ਲੈਬ ਐਂਡ ਸਟੂਡੈਂਟਸ ਕਮ ਹੇਅਰ ਫੋਰ ਦਾ ਪਰਫੋਰਮ ਪ੍ਰੈਕਟੀਕਲਸ, ਐਂਡ ਦਿਸ ਇਜ਼ ਆਰ ਪਲੱਸ ਟੂ ਸਟੂਡੈਂਟਸ, ਦੇ ਆਰ ਪਰਫੋਰਮਿੰਗ ਦੇ ਆਰ ਪ੍ਰੈਕਟੀਕਲਸ ਐਂਡ ਦੇ ਆਰ ਗਿਵਨ ਸ਼ੋਰਟ ਟੈਸਟ। ਮਾਈ ਨੇਮ ਇਜ਼ ਨਵਨੀਤ ਕੌਰ ਐਂਡ ਆਈ ਐਮ ਕੰਪਿਊਟਰ ਸਾਇੰਸ ਟੀਚਰ, ਦਿਸ ਇਜ਼ ਆਰ ਕੰਪਿਊਟਰ ਸਾਇੰਸ ਲੈਬ। ਸਕੂਲ ਦੀ ਲੈਬ ਆ, ਇਹਦੇ ਵਿੱਚ ਬੱਚੇ ਜਿਹੜੇ ਆ ਲੈਬ ਦੇ ਉੱਤੇ ਪ੍ਰੈਕਟੀਕਲ ਕਰਦੇ ਆ, ਔਰ ਦੇਖੋ ਕਰ ਵੀ ਰਹੇ ਨੇ ਬਹੁਤ ਵਧੀਆ ਤਰੀਕੇ ਨਾਲ, ਜਿਹੜੀ ਲੈਬ ਆ ਉਹ ਸਾਡੀ ਬਣੀ ਹੋਈ ਆ, ਔਰ ਬੱਚੇ ਇਹਦੇ ਉੱਤੇ ਡੇਲੀ ਪ੍ਰੈਕਟੀਕਲ ਕਰਕੇ ਜਿਹੜਾ ਆ ਆਪਣੇ ਟੌਪਿਕਸ ਨੂੰ ਕਲੀਅਰ ਕਰਦੇ ਨੇ। ਜਿਸ ਤਰੀਕੇ ਨਾਲ ਵਧੀਆ ਰਿਜ਼ਲਟਸ ਆਏ ਨੇ ਔਰ ਜਿਸ ਤਰੀਕੇ ਨਾਲ ਸਕੂਲ ਜਿਹੜਾ ਦੁਨੀ ਰਾਤ ਨੂੰ ਤਰੱਕੀ ਕਰ ਰਿਹਾ, ਕਰੋਨਾ ਦੇ ਔਖੇ ਪੀਰੀਅਡ ਦੇ ਵਿੱਚ ਵੀ ਸਕੂਲ ਨੇ ਮਗਰ ਮੁੜ ਕੇ ਨਹੀਂ ਦੇਖਿਆ, ਚਾਹੇ ਗ੍ਰੀਨਰੀ ਦੀ ਗੱਲ ਸੀ ਚਾਹੇ ਡਿਵੈਲਪਮੈਂਟ ਦੀ ਗੱਲ ਸੀ, ਸਕੂਲ ਨੇ ਬਹੁਤ ਮਿਹਨਤ ਦੇ ਨਾਲ ਕੰਮ ਕੀਤਾ, ਔਰ ਸਿਰਕੋ ਸਾਹਿਬ ਨੇ ਹਮੇਸ਼ਾ ਇਸ ਸਕੂਲ ਤੋਂ ਕਦੇ ਇਹ ਨਹੀਂ ਸੋਚਿਆ ਉਹਨਾਂ ਨੇ ਕਿ ਮੈਂ ਇੱਥੋਂ ਪੈਸਾ ਕੋਈ ਲੈ ਕੇ ਜਾਣਾ, ਉਹਨਾਂ ਦਾ ਮਤਲਬ ਇਹ ਹੈ ਚਾਹੇ ਮੈਨੂੰ ਦਾਨ ਦੇ ਹੋਰ ਪੈਸੇ ਬਣੇ ਪਏ ਪਰ ਮੇਰਾ ਸਕੂਲ ਜਿਹੜਾ ਬੁਲੰਦੀਆਂ 'ਤੇ ਜਾਵੇ, ਕੀ ਕਹਿਣਾ ਚਾਹੋਗੇ? ਇਹ ਇਕੱਲੇ ਸ਼ੇਖੋ ਸਾਹਿਬ ਨਹੀਂ, ਸਾਡੀ ਸਾਰੀ ਮੈਨੇਜਮੈਂਟ ਦਾ ਇਹ ਟੀਚਾ ਆ ਕਿ ਨੋ ਪ੍ਰੋਫਿਟ ਨੋ ਲੋਸ 'ਤੇ ਸਕੂਲ ਚੱਲੇ, ਅਤੇ ਸਾਡੇ ਸਟਾਫ ਨੂੰ ਮਤਲਬ ਹਰ ਚੀਜ਼ ਫੈਸਿਲਿਟੀ ਮਿਲੇ, ਸਾਰਿਆਂ ਨੂੰ ਮਿਲੇ, ਹੋਰ ਕੋਈ ਗੱਲ ਨਹੀਂ, ਸਾਰੀ ਮੈਨੇਜਮੈਂਟ ਦਾ ਹੀ ਫੈਸਲਾ। ਕਰੋਨਾ ਦੇ ਵਿੱਚ ਵੀ ਸਟਾਫ ਨੂੰ ਕੋਈ ਮਤਲਬ ਇੱਦਾਂ ਪਰੇਸ਼ਾਨੀ, ਤੰਗ ਪਰੇਸ਼ਾਨੀ ਨਹੀਂ ਆਈ ਕਿ ਪਿਆਂ ਦੇ ਕਰਕੇ ਜਿੱਦਾਂ ਆਪਾਂ ਦੇਖ ਰਹੇ ਸੀਗੇ, ਲੇਕਿਨ ਇਸ ਸਕੂਲ ਦੇ ਵਿੱਚ ਬਿਲਕੁਲ ਕੰਪਲੀਮੈਂਟ ਸੀਗੀ ਟੀਚਰਾਂ ਦੀ ਤੇ ਔਰ ਮੈਨੇਜਮੈਂਟ। ਹਾਂਜੀ ਹਾਂਜੀ। ਔਰ ਉਹਦੇ ਵਿੱਚ ਕੜੀ ਸੀ ਜਿਹੜੀ ਉਹ ਸਾਡੀ ਪ੍ਰਿੰਸੀਪਲ ਮੈਡਮ? ਨਹੀਂ, ਪ੍ਰਿੰਸੀਪਲ ਮੈਡਮ ਸਰ ਇਹਨਾਂ ਰਿਗਾਰਡ ਮੈਨੇਜਮੈਂਟ ਦਾ ਹੀ ਆ ਜੀ। ਤਾਂ ਮੈਸੇਜ ਰੋਗਾ ਜਿੱਦਾਂ ਤੁਸੀਂ ਜੌਬ ਨਾਲ ਜਸਟਿਸ ਕਰਦੇ ਹੋ, ਤੁਹਾਡੇ ਟੀਚਰ ਦਾ ਜਿਹੜੇ ਟੀਚਰਸ ਬਹੁਤ ਮਿਹਨਤ ਕਰਦੇ ਆ, ਮੇਰਾ ਨੌਨ ਟੀਚਿੰਗ ਸਟਾਫ ਵੀ ਬੜਾ ਵਧੀਆ ਆ, ਬੜਾ ਕੰਮ ਕਰਦਾ ਇਮਾਨਦਾਰੀ ਨਾਲ ਸਭ, ਠੀਕ ਹੈ, ਔਰ ਇਹਨਾਂ ਦੇ ਸਿਰ 'ਤੇ ਹੀ ਇਹ ਸਕੂਲ ਚੱਲਦਾ ਆ। ਮੈਂ ਤਾਂ ਸਿਰਫ ਇਹਨਾਂ ਨੂੰ ਗਾਈਡਲਾਈਨ ਦੇ ਸਕਦੀ ਹਾਂ, ਬਾਕੀ ਸਾਰਾ ਕੰਮ ਇਹੀ ਚਲਾਉਂਦੇ ਆ ਟੀਚਿੰਗ ਐਂਡ ਨੌਨ ਟੀਚਿੰਗ। ਮੈਂ ਸਾਰਿਆਂ ਦੀ ਸ਼ੁਕਰਗੁਜ਼ਾਰ ਹਾਂ, ਅਤੇ ਮੈਂ ਇਹੀ ਕਹਾਂਗੀ ਕਿ ਹਰ ਸਕੂਲ ਵਿੱਚ ਇਸੇ ਤਰ੍ਹਾਂ ਦਾ ਹੀ ਮਾਹੌਲ ਹੋਵੇ,
ਕਿਉਂਕਿ ਜਿਹੜਾ ਵੀ ਫਿਰਮਨ ਸਕੂਲ 'ਚ ਆਉਂਦਾ ਨਾ ਜਾਣ ਨੂੰ ਜੀ ਨਹੀਂ ਕਰਦਾ। ਸਾਡੇ ਇੱਕ ਪੁਰਾਣੇ ਮੈਡਮ ਆਏ ਅੱਜ 12 ਸਾਲ ਬਾਅਦ, ਤੁਹਾਨੂੰ ਆਪਣੇ ਮੂੰਹ 'ਚੋਂ ਦੱਸੋ। ਇਸ ਸਕੂਲ ਦੀਆਂ ਪੋਜ਼ੀਟਿਵ ਵਾਈਬ੍ਰੇਸ਼ਨਸ ਆ ਜੀ, ਪੋਜ਼ੀਟਿਵ ਵਾਈਬ੍ਰੇਸ਼ਨਸ ਹੀ ਆ ਜਿਹੜੀਆਂ ਸਾਰਿਆਂ ਨੂੰ ਅਟਰੈਕਟ ਕਰਦੀਆਂ। ਦੂਸਰੇ ਨੰਬਰ ਦੇ ਉੱਤੇ ਸਾਡੇ ਕਵਿਤਾ ਮੈਡਮ ਪ੍ਰਿੰਸੀਪਲ ਪਲੱਸ ਮੈਨੇਜਮੈਂਟ ਪਲੱਸ ਸਾਡਾ ਜਿਹੜਾ ਸਾਰਾ ਸਟਾਫ ਹੈ ਪੁਰਾਣਾ, ਚਲੋ ਮੈਂ ਤਾਂ 2008 ਦੀ ਚਲੀ ਗਈ ਹੋਈ ਹਾਂ, ਨਵੇਂ ਵੀ ਵਧੀਆ ਹੈ। ਚਲੋ ਨਵਿਆਂ ਨਾਲ ਮੈਂ ਮਿਲ ਹੀ ਨਹੀਂ ਨਾ, ਠੀਕ ਹੈ, ਜਿਨ੍ਹਾਂ ਨਾਲ ਵੀ ਮੈਂ ਹੁਣ ਤੱਕ ਮਿਲ ਵਰਤ ਚੁੱਕੀ ਹੈਗੀ ਹਾਂ, ਹੈ ਨਾ, ਅਤੇ ਹੁਣ ਤਾਂ ਵਧੀਆ ਹੈਗੇ ਆ। ਬਟ ਇਹ ਹੈ ਕਿ ਬਹੁਤ ਅੱਛਾ ਮਾਹੌਲ, ਇਨਵਾਇਰਮੈਂਟ ਬਹੁਤ ਅੱਛਾ ਇੱਥੋਂ ਦਾ, ਅਤੇ ਜਿਹੜਾ ਇੱਥੇ ਆ ਜਾਂਦਾ ਇੱਕ ਵਾਰੀ ਉਹਦਾ ਜਾਣ ਨੂੰ ਦਿਲ ਨਹੀਂ ਕਰਦਾ। ਉਹ ਵੱਖਰੀ ਗੱਲ ਹੈ ਕਿ ਗੌਰਮੈਂਟ ਨੌਕਰੀ ਮਿਲ ਗਈ ਤਾਂ ਜਾਣਾ ਪਿਆ ਸਾਨੂੰ, ਹਾਂਜੀ, ਵਰਨਾ ਜੇ ਗੌਰਮੈਂਟ ਨਾ ਮਿਲਦੀ ਤਾਂ ਫਿਰ ਇੱਥੋਂ ਰਿਟਾਇਰ ਹੋ ਕੇ ਜਾਣਾ ਸੀਗਾ। ਛੁੱਟੀ ਦਾ ਟਾਈਮ ਹੋਣ ਵਾਲਾ ਅਤੇ ਮੈਡਮਾਂ ਤੁਹਾਡੀਆਂ ਸਾਰੀਆਂ ਇੰਨੀ ਖੁਸ਼ੀ 'ਚ ਲੱਥ ਪਾਤ ਆ ਅਤੇ ਐਨਰਜੀ ਲੈਵਲ ਜਿਹਨਾਂ ਦੇ ਇੰਨੇ ਆ, ਇਹ ਕੀ ਵਿਟਾਮਿਨ ਖਵਾਉਂਦੀ ਹੈ ਭਾਈ ਸਾਡੀ ਪ੍ਰਿੰਸੀਪਲ ਭੈਣ? ਮੈਡਮ ਕੀ ਕੀ ਕਾਰਨ ਹੈ ਕਿ ਇਹ ਸਟਾਫ ਦਾ ਜਿਹੜਾ ਅੱਜ ਵੀ ਮੂੰਹ 'ਤੇ ਗਲੋ ਪੂਰਾ, ਛੁੱਟੀ ਦਾ ਟਾਈਮ ਆ ਅਤੇ ਸਾਰੀਆਂ ਮੈਡਮਾਂ ਖੁਸ਼ ਹੋ ਕੇ ਜਿਹੜੀਆਂ ਹੈਗੀਆਂ ਐਨਰਜੈਟਿਕ ਵੇ ਦੇ ਨਾਲ, ਇੱਕ ਵਜਨ ਦਾ ਟਾਈਮ ਹੈਗਾ, ਕੀ ਕਹਿਣਾ ਚਾਹੋਗੇ, ਕਿਵੇਂ ਇਹਨਾਂ 'ਚ ਐਨਰਜੀ ਭਰ ਦਿਓ? ਮੈਡਮ ਕੀ ਕਹਿਣਾ ਚਾਹੋਗੇ, ਜਿਵੇਂ ਲੜੀ 'ਚ ਪਰੋਏ ਹੁੰਦੇ ਆ ਸਾਰੀਆਂ ਟੀਚਰਾਂ ਉੱਦਾਂ ਹੀ ਆ, ਕੀ ਕਹਿਣਾ ਚਾਹੋਗੇ, ਕਿਵੇਂ ਮਤਲਬ ਇਹ ਕੰਪਲੀਮੈਂਟ ਚੱਲਦੀ? ਹਾਂਜੀ, ਪਰਮਾਤਮਾ ਨਜ਼ਰ ਨਾ ਲੱਗੇ।